तक कहा
कभी जाके दिल साबत नहीं ताको कहां खुदा शेख सबूरी बाहरा शेख सबूरी बाहरा क्या हज का भेजा क्या हज का भेजा हज का वे हो जाए था हज का वे हो जाए था आगे मिलिया खुदा साई मुझसे लड़ पड़े आ क्या हज का भेजा साई मुझसे लड़ पड़े आ जिकिन फुरमाई गाय क्या हज का भेजा क्या हज का भेजा हज का भे होए होए गया हज का भे होए होए गया कितनी बार कभी कितनी बार कभी साईं मुझ में क्या खता एक बार नहीं दो बार नहीं कई बार का भे गया मालिक मेरे नाल बोलदा ही नहीं लड़ जू पिया साई मुझे सुन लर भरिया इत्थे कहन लगे बोलदा ही नहीं हज काबे होए होए गया कितनी बार कबीर साई मुझ में क्या खता मेरे कोलों की गलती हो गई खता गलती मेरे कोलों की गलती हो गई मेरे नाल गल ही नहीं करदे साई मुझ में क्या खता मुखों न बोले पीर ख्याल बड़ा खूबसूरत है बाबा कबीर जी का ते बाबा फरीद जी की बाणी विचों भी ये चीज़ा बड़ा संबंध रखती है एक व्यंग नाल बहुत कुछ समझा गए ने जिंदगी दा एक ऐसा भुलेखा ऐसा भरम जिंदे विच सारा संसार ही भरमिया पे है कन्फ्यूज है कह लगे खुदा कित्थे है शेख सबूरी बहारा क्या हज का भेजाए जो आप बड़ा खूबसूरत सी जानकी कबीर जानकी दिल साबित नहीं तांको कहां खुदा है हुन कहां खुदा है एक सवाल है दुनिया का हर मनुख
सोची पिया होया रब किथे है, रब किथे है। और इस रब दी ढूंढ विच दुनिया दा हर मनुख दो हिस्सों में वंडिया गया, कुछ गृही हो गए कुछ उदासी हो गए। जेड़े उदासी होए उन्हां दा केवल मकसद रब दी ढूंढ सी, कहां खुदा है। जंगलां विच भरमे रब दी ढूंढ ली, आखिर जेड़े घर बार छड़ के जंगलों में भटक रहे सन, मकसद तो रब दी ढूंढ सी ना। हालांकि गुरु ने आवाज दिती, जंगल जंगल क्या भवे है, जंगल जंगल क्या भवे है, वन कंडा मोड़े वसे रब है आलिए, जंगल क्या ढूंढे। पर मनुख नू अंतरमुखी ना होने करके, बार मुखी होने करके बार तो जंगलों में ढूंढ रहा सी रब नू, खुदा नू, अंदर जाती नहीं पा रहा सी, अंदर देख ही नहीं रहा सी, बार ढूंढ रहा सी। तो जदों बारों ढूंढदे ढूंढदे नू रब ना दिसिया तो उनका नतीजा बड़ा माड़ा होया, कुछ तो नास्तिक ही हो गए। उन्हें क्या रब है ही नहीं, खुदा है ही नहीं, अपनी गलती का अपनी ढूंढ का एहसास गलत ना किया, तरीका वसीला ना बदलिया, दिशा ना बदली, बल्कि नास्तिक हो गए, खुदा है ही नहीं, रब है ही नहीं। हुंदा ते सही सानू दिसदा ना, असी जंगल जंगल भाव भाव के एक टाणी देखी, बड़े तीर्थां ते गए, रब किते नहीं दिसया, इंदा मतलब रब है ही नहीं। वो नास्तिक हो गए, अज भी है गए ने। ते एक ओ मनुख जेड़े केवल बार मुखी सन ते रब दी होंद नू कबूल दे सन, है पर अपने टिकाने लई अपने मकसद हल करन लई एक ओ काफला बन गया जिन्ने विच काजी मुलाने सन, ब्राह्मणिज्म सी। उन्होंने कुछ इट्टां ते पत्थरां दे घर बना लए लोगों नू अपने पिछे लाउण लई, ते आख दित्ता ऐस घर दे विच खुदा रहिंदा है। जे गुरु नानक ने मक्के जाके करिश्मा वरताया ते उहदा मतलब यह नहीं सी कि गुरु नानक उन्हां नू कोई बेमायना करना चाहता सी, नहीं उन्होंने समझाना चाहता सी। बाबा फिर मक्के गया, नील वस्त्र धारे बनवारी, आसा हाथ किताब कच कुजा बांग मसल्ला धारी, बैठा जाए मसीत विच जिते हाजी हज गुजारी। हुण मकसद तो यह सी कि यह जीवन यह दस है खुदा केड़े पासे रहिंदा है, खुदा दा घर केड़ा है ते केड़ा नहीं। मकसद तां इह समझाणा सी, पर ओ मकसद गुरु नानक समझा के दसां जामियां विच भी समझा के कि श्री गुरु ग्रंथ साहिब दे रूप विच बैठा अज भी समझा रहे हैं। पर की लोग समझ गए? बाबा फरीद की बाणी असीं भी पढ़ रहे हैं, बाबा कबीर जी की बाणी असीं भी पढ़ रहे हैं।
ਉਹਨਾਂ ਦੇ ਪੁਰਖਾਂ ਦੀ ਵੱਡਿਆਂ ਪੁਰਖਾਂ ਦੀ ਬਾਣੀ ਹੈ ਨਾ। ਪਰ ਕੀ ਬਾਬਾ ਫਰੀਦ ਇਸਲਾਮ ਨੇ ਨਹੀਂ ਪੜ੍ਹਿਆ? ਜੇ ਪੜ੍ਹਿਆ ਤਾਂ ਫਿਰ ਮੱਕੇ ਦੀ ਇਮਾਰਤ ਨੂੰ ਹੀ ਖੁਦਾ ਦਾ ਘਰ ਕਿਵੇਂ ਮੰਨੀ ਬੈਠੇ ਨੇ? ਅੱਜ ਵੀ ਮੰਨੀ ਬੈਠੇ ਨੇ, ਹਾਲਾਂਕਿ ਗੁਰੂ ਆਵਾਜ਼ ਦੇ ਰਿਹਾ ਹੈ ਅੱਲੋ ਇੱਕ ਮਸੀਤ ਬਸਤ ਹੈ, ਅੱਲੋ ਇੱਕ ਮਸੀਤ ਬਸਤ ਹੈ, ਔਰ ਮੁਲਕ ਕਿਸ ਕੇਰਾ, ਹਿੰਦੂ ਹਿੰਦੂ ਮੂਰਤ ਨਾਮ ਨਿਵਾਸੀ, ਹਿੰਦੂ ਮੂਰਤ ਨਾਮ ਨਿਵਾਸੀ, ਦੋਹੋਂ ਮੈਂ ਤੱਤ ਨਾ ਹੈ। ਦੋਵਾਂ ਨੇ ਤੱਤ ਸਮਝਿਆ ਹੀ ਨਹੀਂ। ਉਹਨੇ ਵੀ ਇੱਟਾਂ ਪੱਥਰਾਂ ਦਾ ਮੰਦਰ ਬਣਾ ਲਿਆ ਅਤੇ ਆਖਿਆ ਇਹ ਭਗਵਾਨ ਦਾ ਘਰ ਹੈ। ਉਹਨੇ ਵੀ ਇੱਟਾਂ ਪੱਥਰਾਂ ਦਾ ਮੱਕਾ ਬਣਾ ਲਿਆ, ਇਹ ਖੁਦਾ ਦਾ ਘਰ ਹੈ। ਸਦੀਆਂ ਬੀਤ ਗਈਆਂ, ਸਦੀਆਂ ਬੀਤ ਗਈਆਂ, ਬਾਬਾ ਫਰੀਦ ਵੀ ਬੋਲ ਰਹੇ ਨੇ, ਬਾਬਾ ਕਬੀਰ ਵੀ ਬੋਲ ਰਹੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੈਠਿਆ ਗੁਰੂ ਵੀ ਇਹੋ ਫੈਸਲਾ ਦੇ ਰਿਹਾ। ਜੰਗਲ ਜੰਗਲ ਕਿਆ ਬਹਾਵੇ, ਵਨ ਕੰਡਾ ਮੋੜੇ ਵਸੀ ਰੱਬ ਹਿਆਲੀ ਹੈ, ਵਸੀ ਰੱਬ ਹਿਆਲੀ ਹੈ, ਜੰਗਲ ਕਿਆ ਢੂੰਡੇ ਕਾਹੇ ਰੇ। ਗੁਰੂ ਤੇਗ ਬਹਾਦਰ ਸਾਹਿਬ ਕਾਹੇ ਰੇ ਬਣ ਖੋਜਨ ਜਾਏ, ਕਾਹੇ ਰੇ ਬਣ ਖੋਜਨ ਜਾਏ, ਸਰਬ ਨਿਵਾਸੀ ਸਦਾ ਆਲੇ ਪਾ ਤੋਹੀ ਸੰਗ ਸਮਾਏ, ਉਹ ਮੱਧ ਜੋ ਬਾਸ ਬਸਤ ਹੈ, ਮੁਕਰਮਾ ਹੈ ਜੈਸੇ ਛਾਈ ਤੈਸੇ ਹੀ ਹਰ ਬਸੇ ਨਿਰੰਤਰ, ਤੈਸੇ ਹੀ ਹਰ ਬਸੇ ਨਿਰੰਤਰ, ਘੱਟ ਹੀ ਖੋਜੋ ਭਾਈ ਜੰਗਲ ਜੰਗਲ ਕਿਆ ਭਵੈ, ਘੱਟ ਹੀ ਖੋਜੋ ਭਾਈ ਦਿਲ ਮੈਂ ਖੋਜ ਦੱਖਣ ਦੇਸ ਹਰੀ ਕਾ ਵਾਸਾ, ਬ੍ਰਾਹਮਣ ਆਖਿਆ ਸੀ ਤੇ ਇਸਲਾਮ ਸਮਝਦਾ ਸੀ। ਪੱਛਮ ਅੱਲੋ ਮੁਕਾਮਾ, ਪਰ ਗੁਰੂ ਵਿਰੋਧ ਨਹੀਂ ਸਮਝਾ ਰਿਹਾ ਸੀ ਤੇ ਆਖ ਰਿਹਾ ਸੀ ਦਿਲ ਮੈਂ ਖੋਜ, ਦਿਲ ਮੈਂ ਖੋਜ, ਦਿਲੋ ਦਿਲ ਖੋਜੋ, ਦਿਲ ਮੈਂ ਖੋਜ, ਦਿਲੋ ਦਿਲ ਖੋਜੋ, ਇਹੀ ਠੌਰ ਮੁਕਾਮਾ। ਰੱਬ ਦਾ ਘਰ ਤਾਂ ਇਹ ਹੈ, ਦੇਖੋ ਸੱਚਾਈ ਕਹਿਣ ਤੋਂ ਸੰਕੋਚ ਨਹੀਂ। ਕੁਛ ਦਿਨਾਂ ਤੋਂ ਬਲਕਿ ਮਹੀਨੇ ਤੋਂ ਲਗਾਤਾਰ ਕਿਸੇ ਨਾ ਕਿਸੇ ਮੰਚ ਤੋਂ ਭਾਵੇਂ
ਉਹ ਸਿੰਘ ਨਾਥ ਦਾ ਟੀ ਵੀ ਸਟੇਸ਼ਨ ਹੈ, ਭਾਵੇਂ ਆਪਾਂ ਮਿਲ ਬੈਠ ਕੇ ਗੁਰੂ ਗ੍ਰੰਥ ਸਾਹਿਬ ਅਕੈਡਮੀ ਦੇ ਸਮਾਗਮ ਵਿੱਚ ਵਿਚਾਰ ਕਰ ਰਹੇ, ਪਰ ਕੁਝ ਸਮੇਂ ਤੋਂ ਲਗਾਤਾਰ ਇੱਕ ਸਬਜੈਕਟ ਕਿਸੇ ਨਾ ਕਿਸੇ ਰੂਪ ਵਿੱਚ ਚੱਲ ਰਿਹਾ, ਘਰ ਘਰ ਅਤੇ ਉਹਦੇ ਵਿੱਚ ਮਸਲਾ ਇੱਕ ਨਹੀਂ ਮੈਂ ਬਲਕਿ ਜਦੋਂ ਫੈਲਾਓ ਵਿੱਚ ਜਾਣਾ ਤਾਂ ਹੈਰਾਨ ਹੁੰਦਾ, ਇੰਨਾ ਵਸੀ ਇਹ ਸਬਜੈਕਟ ਹੈ ਵੀ ਇਹਨੂੰ ਕਈ ਮਹੀਨੇ ਲਗਾਤਾਰ ਕਰੀ ਚੱਲੀਏ ਹੋਰ ਹੋਰ ਰਾਹ ਖੁੱਲ੍ਹਦੇ ਜਾਂਦਾ। ਆਪਣਾ ਘਰ ਰੱਬ ਦਾ, ਹੁਣ ਅੱਜ ਮਸਲਾ ਰੱਬ ਦੇ ਘਰ ਦਾ ਹੈ। ਆ ਪਿਛਲੇ ਹਫ਼ਤੇ ਵੀ ਸ਼ਬਦ ਆਇਆ ਸੀ ਮੁੱਲਾ ਮੁਨਾਰੇ ਕਿਆ ਚੜ੍ਹੇ, ਉਹ ਵੀ ਇਮਾਰਤ ਹੈ। ਮੁੱਲਾ ਮੁਨਾਰੇ ਕਿਆ ਚੜ੍ਹੇ, ਸਾਈ ਨਾ ਬਹਿ ਰਹਾ ਹੋਏ, ਜਾਂ ਕਾਰਨ ਤੂੰ ਬਾਂਗ ਦੇ ਦਿਲ ਹੀ ਬਿਹਤਰ ਜੋਏ, ਉੱਥੇ ਵੀ ਇਹੋ ਮਸਲਾ ਸੀ। ਹੁਣ ਅੱਜ ਦਾ ਲਫਜ਼ ਹੈ, ਬਾਬਾ ਕਬੀਰ ਜੀ ਦਾ ਸਲੋਕ ਹੈ, ਉਹਦੇ ਵਿੱਚ ਵੀ ਇਹੋ ਮਸਲਾ ਹੈ। ਸੇਖ ਸਬੂਰੀ ਬਾਹਰ ਆ ਕਿਆ ਹੱਜ ਕਾ ਬਹਿਜਾਏ, ਕਬੀਰ ਜਾਂ ਕਿ ਦਿਲ ਸਾਬਤ ਨਹੀਂ ਹੈ। ਦਿਲ ਵਿੱਚ ਤਾਂ ਰੱਬ ਰਹਿੰਦਾ, ਦਿਲ ਰੱਬ ਦਾ ਘਰ ਹੈ। ਉਹਨੇ ਤੋ ਕਹੀਏ ਕਿ ਦਿਲ ਮੈਂ ਖੋਜ ਦਿਲੋ ਦਿਲ ਖੋਜੋ, ਇਹੀ ਠੌਰ ਮੁਕਾਮਾ ਇਹੀ ਘਰ ਹੈ ਉਹਦਾ। ਇਮਾਰਤਾਂ ਨਹੀਂ, ਹੁਣ ਤੁਸੀਂ ਆਖੋਗੇ ਕਿਉਂਕਿ ਵਿਚਾਰ ਕਰਨੀ ਸਾਡਾ ਸਾਂਝਾ ਫਰਜ਼ ਬਣਦਾ ਹੈ, ਕਿਸੇ ਦਾ ਵਿਰੋਧ ਨਹੀਂ, ਕਿਸੇ 'ਤੇ ਕ੍ਰਿਟੀਸਾਈਜ਼ ਨਹੀਂ। ਤੁਸੀਂ ਆਖੋਗੇ ਜੇ ਮੁਲਾਣਿਆਂ ਨੇ, ਜੇ ਇਸਲਾਮ ਨੇ ਮੱਕਾ ਬਣਾਇਆ ਅਤੇ ਉਹਨੂੰ ਖੁਦਾ ਦਾ ਘਰ ਮੰਨ ਲਿਆ, ਜੇ ਬ੍ਰਾਹਮਣਿਜ਼ਮ ਨੇ ਮੰਦਰ ਬਣਾਏ ਨੇ, ਜਗਨਨਾਥਪੁਰੀ ਤਿਰੁਪਤੀ ਮੰਦਰ ਬੜੇ ਵੱਡੇ ਵੱਡੇ ਮੰਦਰ ਬਣਾਏ ਨੇ, ਉਹਨਾਂ ਨੂੰ ਭਗਵਾਨ ਦਾ ਘਰ ਮੰਨ ਲਿਆ, ਤਾਂ ਤੁਸੀਂ ਵੀ ਤਾਂ ਗੁਰਦੁਆਰੇ ਬਣਾਏ ਨੇ, ਸਵਾਲ ਖੜ੍ਹਾ ਹੋਏਗਾ। ਸੱਚਾਈ ਤਾਂ ਸੋਚਣੀ ਪਏਗੀ, ਤੁਸੀਂ ਵੀ ਤਾਂ ਗੁਰਦੁਆਰੇ ਬਣਾਏ ਨੇ, ਬੜੇ ਵੱਡੇ ਵੱਡੇ ਗੁਰਦੁਆਰੇ, ਕਰੋੜਾਂ ਰੁਪਇਆ ਲਾ ਕੇ ਗੁਰਦੁਆਰੇ ਬਣੇ ਹੋਏ ਨੇ, ਖੂਬਸੂਰਤ ਸੋਨੇ ਦੇ ਕਲਸ਼ ਚੜ੍ਹੇ ਹੋਏ ਨੇ, ਸੋਨੇ ਦੀਆਂ ਪਾਲਕੀਆਂ ਮੌਜੂਦ ਨੇ, ਤੁਸੀਂ ਵੀ ਤਾਂ ਬਣਾਏ ਨੇ। ਹੁਣ ਦੇਖਣਾ ਇਹ ਹੈ ਵੀ ਗੁਰਦੁਆਰੇ ਦਾ ਮਕਸਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਹੈ, ਉਹ ਅਸੀਂ ਨਹੀਂ ਸਮਝ ਸਕਦੇ। ਜਿਸ ਦਿਨ ਅਸੀਂ ਉਹ ਸਮਝ ਗਏ ਨਾ, ਫਿਰ ਗੁਰਦੁਆਰੇ 'ਤੇ ਕੋਈ ਉਲਾਂਭਾ ਨਹੀਂ ਕਰ ਸਕੇਗਾ, ਮੱਕੇ ਜਾਂ ਜਗਨਨਾਥਪੁਰੀ ਦੇ ਮੰਦਰਾਂ ਦਾ ਮੇਲ ਗੁਰਦੁਆਰੇ ਨਾਲ ਨਹੀਂ ਹੋਏਗਾ, ਕਿਉਂਕਿ ਗੁਰਦੁਆਰੇ ਰੱਬ ਦਾ ਘਰ ਨਹੀਂ ਬਣਾਇਆ ਗਿਆ। ਫਿਰ ਭੁਲੇਖੇ 'ਚ ਨਾ ਅਸੀਂ, ਸਾਡਾ ਘਾਟਾ ਕੀ ਹੈ ਕਿ ਅਸੀਂ ਗੱਲ ਦੀ ਅਸਲੀਅਤ ਵੱਲ ਨਹੀਂ ਜਾ ਰਹੇ। ਗੁਰਦੁਆਰੇ ਇਮਾਰਤਾਂ ਰੱਬ ਦਾ ਘਰ ਨਹੀਂ, ਗੁਰੂ ਦਾ ਘਰ ਵੀ ਨਹੀਂ। ਆਪਾਂ ਗੁਰੂ ਘਰ ਨਾਮ ਰੱਖ ਰਿਹਾ, ਇੱਕ ਸਮਝੋ ਕਿ ਮੰਦਰ ਪੂਜਾ ਦਾ ਸਥਾਨ ਹੈ, ਮੱਕਾ ਦਰਸ਼ਨ ਦਾ ਜਾਂ ਹੱਜ ਦਾ ਸਥਾਨ ਹੈ, ਪਰ ਗੁਰਦੁਆਰਾ ਨਾ ਪੂਜਾ ਦਾ ਸਥਾਨ ਹੈ ਨਾ ਹੱਜ ਦਾ ਸਥਾਨ ਹੈ। ਕਦੀ ਗਹਿਰਾਈ ਨਾਲ ਦੇਖਿਓ, ਪੂਜਾ ਗੁਰਦੁਆਰਾ ਹੈ ਵਿਚਾਰ ਦਾ ਸਥਾਨ, ਇਹ ਬਣਿਆ ਪੂਜਾ ਵਾਸਤੇ ਨਹੀਂ ਸਨ ਬਣੇ ਗੁਰਦੁਆਰੇ, ਇਹ ਗੱਲ ਵੱਖਰੀ ਹੈ ਕਿ ਸਾਡੀ ਕਮਜ਼ੋਰੀ ਅੱਜ ਬ੍ਰਾਹਮਣਿਜ਼ਮ ਵਾਲੀ ਹੋ ਗਈ, ਅਸੀਂ ਵੀ ਪੂਜਾ ਦਾ ਸਥਾਨ ਹੀ ਸਮਝ ਲਿਆ ਵੀ ਗਏ ਮੱਥਾ ਟੇਕਿਆ, ਡਾਲਰ ਗੋਲਕ ਵਿੱਚ ਪਾਏ, ਰੰਗ ਜੱਥੇ ਨੂੰ ਦਿੱਤੇ, ਮੱਥਾ ਟੇਕ ਕੇ ਪਰਿਕਰਮਾ ਕਰਕੇ ਵਾਪਸ ਮੁੜ ਗਏ, ਉੱਥੇ ਕੀ ਕਰਨਾ ਕੀ ਨਹੀਂ ਕਰਨਾ ਇਹਦਾ ਕੋਈ ਮਤਲਬ ਨਹੀਂ, ਬਸ ਮੱਥਾ ਟੇਕ ਆਇਆ। ਮੈਂ ਉਹ ਵੀਰ ਵੀ ਹੰਢਾਏ ਦੇਖੇ ਜਿਹੜੇ ਰਾਤ ਨੂੰ 12 ਵਜੇ ਟ੍ਰੇਨ ਤੋਂ ਉਤਰੇ ਅਤੇ
कहने लगे मैं लाल सा। कहने लगे सिंह साहब जरा बंगला साहब होंगे जाइए, अज मेरा गुरुद्वारे जाना रह गया, बारह बज गए भावें बारहों ही मत्था टेक लव। एक परम गुरुद्वारे पूजा का स्थान नहीं, गुरुद्वारे बने सन संगत दे विच बैठ के विचार दा अस्थान, ते गुरु दा प्रकाश श्री गुरु ग्रंथ साहब दा इसलिए सी तां कि गुरु पुछ लिख विचार। सतगुरु ने बाणी विच आख्या गुरु पूछ तुम करो विचार, गुरबाणी दी लाइन है। गुरु दी अगवाई विच भाव गुरबाणी भी दी विचार करनी है। इसलिए जो इनू धर्मसाल का पहला नाम दिता गया ना उदो ये गल नाल ही आख दिती मैं बद्दीप सच धर्मसाल है, अगली नाल दी लाइन में आख दिता मैं गुरसिखा लैन का पालक है। मैं तो इकट्ठे करने संगत दे बैठन की थां है। इत्थे गुरबाणी दे अगवाई विच कुछ विचार जीवन किवें जीना है वह विचार करन दी लोड़ है। सो गुरुद्वारे स्थान विचार दा साधन सन। अज भी संगत गुरुद्वारे विच एकत्र ना होवे किते कोई बंदा गुरुद्वारे ना जावे तां की फायदा। संगत एकत्र होवे मिल सत संगत खोज दसाई, विच संगत हर प्रभ वसे जियो। ਦਾ ਮਤਲਬ ਇਹ ਸੀ ਕਿਉਂਕਿ ਸੰਗ ਕਰਨ ਵਾਲੇ ਇਕੱਠੇ ਬੈਠਣ ਵਾਲੇ ਜਿਹੜੇ ਨੇ ਉਹ ਬੈਠ ਕੇ ਕੀ ਕਰਨ। ਸਤਸੰਗਤ ਕੈਸੀ ਜਾਣੀਏ ਜਿੱਥੇ ਇੱਕ ਨਾਮ ਵਿਖਾਣੀਆਂ ਹੈ, ਇੱਕ ਪ੍ਰਭੂ ਦੀ ਸਿਫਤ ਸਲਾਹ ਉਹਦੀਆਂ ਵਡਿਆਈਆਂ ਅਤੇ ਉਹਦੇ ਬਾਰੇ ਜਾਣਕਾਰੀ ਗਿਆਨ ਗੁਰੂ ਕੋਲੋਂ ਲੈਣਾ ਗੁਰੂ ਸ਼ਬਦ ਦੇ ਰਾਹੀਂ। ਇਹ ਅਸਥਾਨ ਸੀ ਗੁਰਦੁਆਰੇ ਹੋਏ ਸੋਝੀ ਪਾਏ ਸੀ, ਗੁਰਦੁਆਰੇ ਹੋਏ ਸੋਝੀ ਪਾਏ ਸੀ। ਇਹ ਤੁਹਾਰੇ ਇਹ ਦੁਆਰੇ ਧੋਏ ਅੱਛਾ ਹੋਏ ਸੀ। ਅੱਗੇ ਤੋਂ ਕਹ ਮੈਲੇ ਅੱਛੇ ਕਾ ਵਿਚਾਰ, ਵਿਚਾਰਨ ਦੀ ਲੋੜ ਹੈ। ਮੈਲ ਕਿਹੜੀ ਕਿਹੜੀ ਜਿਹਦੇ ਨਾਲ ਮਨ ਮੈਲਾ ਹੋ ਰਿਹਾ ਹੈ, ਅਤੇ ਕਿਹੜਾ ਪਾਣੀ ਹੈ ਜਿਹਦੇ ਨਾਲ ਧੋਤਾ ਜਾ ਰਿਹਾ ਹੈ। ਪਰ ਇਹ ਹੱਥ ਪੈਰ ਧਣਦੇ ਪਾਣੀ ਧੋਤਾ ਉਤਰਸਖੇ, ਮੂਤ ਪਲੀਤੀ ਕੱਪੜੇ ਹੋਏ ਦੇ ਸਬੂਨ ਲਈ ਹੈ ਉਹ ਧੋਏ। ਪਰ ਇਹ ਮਤ ਪਾਪਾਂ ਕੇ ਸੰਗ ਉਹ ਧੋਪੇ ਨਵੇਂ ਕੇ ਰੰਗ, ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਆ ਸੀ। ਹੁਣ ਆਹ ਮਕਸਦ ਸੀ ਗੁਰਦੁਆਰਿਆਂ ਦਾ, ਬਿਲਕੁਲ ਮਸਜਿਦ ਵਾਲਾ ਨਹੀਂ, ਬਿਲਕੁਲ ਮੰਦਰ ਵਾਲਾ ਨਹੀਂ ਕਿ ਮੂਰਤੀਆਂ ਦਾ ਪ੍ਰਕਾਸ਼ ਹੈ ਬਸ ਪੂਜਾ ਕਰੋ ਅਤੇ ਆ ਜਾਓ। ਆਓ ਗੁਰਦੁਆਰੇ ਆਓ ਤਾਂ ਬੈਠ ਕੇ ਵਿਚਾਰ ਕਰੋ ਗੁਰਮਤਿ ਦੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ। ਮੈਂ ਤਾਂ ਐਸੇ ਕਾਫਲਾ ਐਸੇ ਸੈਕਸ਼ਨ ਵੀ ਦੇਖਿਆ ਆਪਣੇ ਵਿੱਚ, ਮੈਂ ਕਿਸੇ ਦੀ ਗੱਲ ਨਹੀਂ, ਸਾਡੇ ਵਿੱਚ ਗਲਤੀਆਂ ਨੇ। ਆਪਣੇ ਆਪ ਨੂੰ ਪਛਾਣਨਾ ਬਹੁਤ ਜ਼ਰੂਰੀ ਹੈ। ਅਸੀਂ ਦੂਜਿਆਂ ਦੀ ਗੱਲ ਕਰੀਏ, ਦੂਜਿਆਂ ਨੂੰ ਅਵਰ ਉਪਦੇਸ਼ੇ ਆਪ ਨਾ ਕਰੇ, ਆਵਤ ਜਨਮੇ ਮਰੇ ਆਵਤ ਜਾਵਤ ਜਨਮੇ, ਆਪਣੇ ਵੱਲ ਨਾ ਦੇਖੀਏ ਕਿ ਅਸੀਂ ਕੀ ਕਰ ਰਹੇ ਹਾਂ। ਸਾਡੀ ਹਾਲਤ ਵੀ ਹੋਏ, ਮੈਂ ਉਹ ਵੀਰ ਕਾਫਲਾ ਦੇਖਿਆ ਜਿਹਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਕਿ ਗੁਰਬਾਣੀ ਪੜ੍ਹੋ ਜਿੰਨੀ ਪੜ੍ਹ ਸਕਦੇ ਹੋ, ਵਿਚਾਰੋ ਬਿਲਕੁਲ ਨਾ। ਅਤੇ ਗੁਰੂ ਆਖ ਰਹੇ ਨੇ ਜਿੱਠੇ ਮੁਕਤ ਨਾ ਹੋਵੇ ਜਿੱਚਰ ਸ਼ਬਦ ਨਾ ਕਰੇ ਵਿਚਾਰ। ਸੋ ਗੁਰਦੁਆਰੇ ਵਿਚਾਰ ਦਾ ਕੇਂਦਰ ਨੇ, ਪੂਜਾ ਦਾ ਕੇਂਦਰ ਬਿਲਕੁਲ ਨਹੀਂ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਵਿਚਾਰ ਨਾਲ ਜੋੜਿਆ ਹੈ। ਗੁਰੂ ਨੇ ਸਾਨੂੰ ਵਿਚਾਰ ਲਈ ਪ੍ਰੇਰਨਾ ਦਿੱਤੀ ਹੈ ਅਤੇ ਕਹਿਣ ਲੱਗੇ ਜੇ ਤੂੰ ਬਿਨਾਂ ਵਿਚਾਰ ਦੇ ਸਿਰਫ ਗੁਰਦੁਆਰਿਆਂ ਜਾਂ ਇਮਾਰਤਾਂ ਨੂੰ ਮੱਥੇ ਟੇਕਣ ਲਈ ਜਾਣਾ ਹੈ ਅਤੇ ਸਿਰਫ ਪਰਿਕਰਮਾ ਕਰਨ ਜਾਣਾ ਹੈ ਤਾਂ ਫਿਰ ਤੇਰੇ ਵਿੱਚ ਤੇ ਉਹਨਾਂ ਵੱਲੋਂ ਇੱਕ ਮਸੀਤ ਬਸਤਾ ਹੈ ਔਰ ਮੁਲਕ ਹਿੰਦੂ ਮੂਰਤ ਨਾਮ ਨਿਵਾਸੀ ਦੋਵੇਂ ਤੱਤ ਨਾ ਹੇਰਾ। ਜੇ ਉਹਨਾਂ ਦੋਹਾਂ ਦੇ ਬਾਰੇ ਤੇ ਕਹਿ ਰਿਹਾ ਤਾਂ ਤੇਉਂ ਤੂੰ ਵੀ ਤੱਤ ਨਹੀਂ ਹੇਰ ਰਿਹਾ। ਉਹ ਤੱਤ ਹੈ ਸ਼ਬਦ ਵਿੱਚ, ਤੱਤ ਹੈ ਸਾਰ ਨਾ ਜਾਣੀ ਗੁਰੂ ਵਾਜੋਂ
तत्त्व सार ना जाने। मैं क्योंकि समय हो रहा है, मैं संक्षेप में अगे बना। तबीयत एक ऐसा सब्जेक्ट है जिन्हों जिन्नी मर्जी अगी तो विचारी आई है, बड़ा डीपली जान वाला सब्जेक्ट। पर मैं इतने खलोवा जरा, फिर आप अगले समय अंदर फिर इस अजे विचारना, क्योंकि अगला जोड़ा श्लोक है बाबा कबीर जी का, वह भी दिल से ही है, वह भी दिल से अंदर न झाकना है। हम इतने सवाल है कि जाकी दिल साबित नहीं, शेख सबूरी बहरा, सबूरी किन कहने, सबर न बर्दाश्त शक्ति, सबर। जे तेरे को सबर नहीं, दुख सुख विच मनो क्यों कहता भी सबर कर, ये कुछ मिल गया तो नहीं मिले तो भी सबर कर। क्योंकि जदों भी मनुख दा दिल परेशान हुंदा है, नाल फिसलदा है, टुटदा है, गलत राह पैंदा है, तो उनका कारण हुंदा है सबर ना होना। सबर दा अपोजिट विरोधी शब्द है लालच। लोभ लहर अत निजर बाजे, जदों लोभ दियां लहरां उठदियां ने उदों दिल जड़ा जड़ा रब दा घर सी ओ टह जांदा है, जलजले आउंदे ने घर टह जांदे ने। जदों लोभ दी लहर उठदी है उदों लोगां दे दिल भी जड़े ने बदल जांदे ने, रब दा घर टह जांदा है, वो साबित नहीं रहिंदा। मनुख दा दिल अज साबित नहीं, टह रहा, दुखां दे तूफान आ जाण तद भी टह जांदा। मैं की लैणा सिखी तो, मैं की लैणा गुरु कोलो, साबित नहीं। ते जिंदा घर ही साबित न रहे हो उत्थे वसे किवें, हुण रब दा घर तां तेरा दिल सी ते ओ साबित नहीं, तां को कहां खुदा है, रब कित्थे रहे। जे तैनू अज रब नहीं मिल रहा तां उहदा कारण तेरा दिल साबित नहीं, भाव उहदा घर है, घर किसे दा साबित होवे तां ही वस सकदा। जे इट होया होवे घर, समा हो गया, सब्जेक्ट बड़ा लंबा समझने वाला। आखिर साबित घर किवें बनता है, उनके विच बुनियादां तो शुरू हुंदा है, नीयां तो, फिर दीवारां बनदियां ने, क्यों बनदियां, बुनियाद क्यों रखी जाती, दीवारां क्यों बनदियां ने, फिर छत पैंदी है क्यों पैंदी। और अजीब गल है, दीवारां इन्नियां मजबूत बनाने तो बाद फिर विच बारियां दरवाजे क्यों रखे जाते, ये मकसद स्पैशल समझ वाला है। जे बारियां दरवाजे ना हुण सिर्फ दीवारां हुण तां घर दा संबंध बाहर नालों टुट जाएगा, बाहर किवें निकलेगा, बाहरों कोई मित्र किवें आएगा, बाहरली तो हवा रोशनी चानन भी धुप भी नहीं आनी जो बारी ना हो। सिर्फ की है कि बाहर का संपर्क जोड़ा उन्हों सीमित करने वास्ते, कंट्रोल करने वास्ते बारी है, ताकि तेरा बाहर नाल भाव संसार नाल संपर्क होवे भी, पर होवे सीमित। गुरु ने पाणी विच आख्या, साच नाम मेरा मन लागा, लोगन स्यो मेरा ठाठा बागा। संसार नाल भी संपर्क तोड़ना नहीं, पर बारी वांगू रखना है। घर विच बारी हुंदी है, बाहरली रोशनी आवे, जिंदी बारी भी ना होवेगी, नाल रोशनदान भी नहीं होएगा, उस घर अंदर बाहरों रोशनी कित्थों आएगी, धुप कितों आएगी, हवा कितों आएगी। बाहर नाल संसार नाल भी संपर्क रखना है, पर घर दी बारी वांगू निश्चित सीमित। तुसी कदी वेखो घर
ਜਦੋਂ ਬਣਦੇ ਨੇ ਸਾਰਾ ਕੁਝ ਨੀਹਾਂ ਤੋਂ ਸਾਰੀ ਛੱਤ ਤੱਕ ਪਾ ਕੇ ਬਾਰੀਆਂ ਅੰਦਰ ਦਰਵਾਜ਼ੇ ਰੱਖ ਕੇ ਲਾ ਕੇ ਅਤੇ ਅਖੀਰ 'ਤੇ ਕੀ ਹੁੰਦਾ ਤੁਸੀਂ ਕਈ ਘਰ ਬਣਵਾਇਓ ਜਾਂ ਬਣਦਾ ਵੇਖਿਓ ਮੈਨੂੰ ਸੁਭਾਅ ਹੈ ਮੈਂ ਤਾਂ ਅਗਾਂਹ ਤੋਂ ਅੱਗੇ ਵਿਚਾਰ ਕਰਦਾ ਇਹਦਾ ਕਿਉਂ ਮਕਸਦ ਕੀ ਹੈ ਜਦੋਂ ਘਰ ਬਣਦਾ ਵੇਖੋਗੇ ਤੁਸੀਂ ਅਖੀਰ 'ਤੇ ਵੇਖੋਗੇ ਸਭ ਤੋਂ ਅਖੀਰ 'ਤੇ ਫਿਰ ਉਹ ਤਾਲੇ ਲਾਉਂਦੇ ਨੇ ਤਾਲਿਆਂ ਦੀ ਫਿਟਿੰਗ ਹੁੰਦੀ ਤਾਲਿਆਂ ਦੀ ਫਿਟਿੰਗ ਹੁੰਦੀ ਸਭ ਤੋਂ ਅਖੀਰ 'ਤੇ ਹੁੰਦੀ ਅਤੇ ਤਾਲਿਆਂ ਦੀ ਫਿਟਿੰਗ ਕੀ ਹੁੰਦੀ ਹੈ ਤਾਂ ਕਿ ਕੋਈ ਆਪਣੀ ਮਰਜ਼ੀ ਨਾਲ ਇਸ ਘਰ ਵਿੱਚ ਨਾਲ ਨਾ ਆ ਵੜੇ ਘਰ ਦਾ ਮਾਲਕ ਲੌਕ ਕਰਕੇ ਰੱਖੇ ਜਿੰਨੇ ਹਾਲਾਤ ਜ਼ਿਆਦਾ ਸੰਜੀਦਗੀ ਵਾਲੇ ਹੋਣ ਉਹਨੇ ਬੱਚਿਆਂ ਨੂੰ ਵੀ ਆਖੀਦਾ ਵੀ ਘਰ ਲੌਕ ਕਰਕੇ ਰੱਖਿਓ ਹਰ ਇੱਕ ਲਈ ਦਰਵਾਜ਼ਾ ਨਹੀਂ ਖੋਲ੍ਹਿਆ ਜਾ ਸਕਦਾ ਅਖੀਰ 'ਤੇ ਤਾਲਾ ਹੁੰਦਾ ਹੈ ਅਤੇ ਇੱਕ ਹੋਰ ਵੀ ਖਿਆਲ ਕਰਿਓ ਜਦੋਂ ਬਿਲਡਰ ਘਰ ਬਣਾ ਕੇ ਤਾਲੇ ਲਾ ਕੇ ਫਿਰ ਚਾਬੀ ਕਿਹਨੂੰ ਦਿੰਦਾ ਜਿਹਨੇ ਘਰ ਵਿੱਚ ਵੱਸਣਾ ਚਾਬੀ ਉਹਦੇ ਕੋਲ ਤੇਰੀ ਮਰਜ਼ੀ ਬਿਨਾਂ ਘਰ ਵਿੱਚ ਕੋਈ ਆਵੇ ਨਾ ਹੁਣ ਜੇ ਦਿਲ ਰੱਬ ਦਾ ਘਰ ਹੈ ਅਤੇ ਸਾਬਤ ਕਰਨਾ ਹੈ ਅਤੇ ਅਖੀਰ 'ਤੇ ਉਹਨੂੰ ਤਾਲਾ ਲੱਗੇਗਾ ਅਤੇ ਚਾਬੀ ਕਿਹਦੇ ਕੋਲ ਹੋਏਗੀ ਜਿਹਨੇ ਵੱਸਣਾ ਜੇ ਰੱਬ ਦਾ ਘਰ ਹੈ ਤਾਂ ਫਿਰ ਰੱਬ ਨੂੰ ਚਾਬੀ ਸੌਂਪੋ ਆਹ ਜਿਹੜੀ ਲਾਈਨ ਹੈ ਨਾ ਜੋ ਤੂੰ ਕਰੇ ਕਰਾਵੇਂ ਸਵਾਮੀ ਸਾਹ ਮਸਲਤ ਪ੍ਰਵਾਨ ਤੇਰੀ ਮਰਜ਼ੀ ਬਿਨਾਂ ਮੇਰੇ ਦਿਲ ਵਿੱਚ ਕੁਛ ਨਹੀਂ ਆ ਸਕਦਾ ਕਿਉਂਕਿ ਚਾਬੀ ਤੇਰੇ ਕੋਲ ਹੈ ਪਰ ਸਾਡੇ ਤਾਂ ਸਾਰੇ ਘਰ ਹੀ ਟੁੱਟੇ ਹੋਏ ਨੇ ਵਿੱਚ ਚੌਪ ਹੀ ਬੜੀ ਜਾਂਦੀ ਹੈ ਵਿੱਚ ਜਾਪ ਬੜਿਆ ਜਾਂਦਾ ਵਿੱਚ ਜਿਹੜਾ ਹੈਗਾ ਮੈਨੂੰ ਕਹਿਣਾ ਪਿਆ ਦਸਮ ਗ੍ਰੰਥ ਦਾ ਨਾਮ ਥੱਲੇ ਬੜੀਆਂ ਰਚਨਾਵਾਂ ਵੜ ਰਹੀਆਂ ਨੇ ਸਾਰਾ ਕੁਝ ਅੰਦਰ ਜੋ ਮਰਜ਼ੀ ਮਾਂ ਕਾਲ ਕਾਲਕਾ ਚੰਡੀ ਸਭ ਕੁਝ ਅੰਦਰ ਵੜਿਆ ਕੋਈ ਰੋਕਣ ਵਾਲਾ ਹੀ ਨਹੀਂ ਘਰ ਸਾਬਤ ਨਹੀਂ ਤਾਲੇ ਕੋਈ ਨਹੀਂ ਲਓ ਆਹ ਅਤੇ ਜਿੰਨਾ ਦੇਰ ਅਸੀਂ ਤਾਲਾ ਲਾ ਕੇ ਅਤੇ ਇਹਦੀ ਚਾਬੀ ਆਪਣੇ ਗੁਰੂ ਨੂੰ ਆਪਣੇ ਰੱਬ ਨੂੰ ਨਹੀਂ ਸੌਂਪਦੇ ਜੀ ਸਾਡੇ ਦਿਲ ਵਿੱਚ ਤੇਰੀ ਮਰਜ਼ੀ ਬਿਨਾਂ ਕੁਛ ਨਹੀਂ ਆ ਸਕਦਾ ਉਹਨਾਂ ਚਿਰ ਸਮਝੋ ਘਰ ਸਾਬਤ ਨਹੀਂ ਕਿਸੇ ਬਿਲਡਰ ਕੋਲ ਪੁੱਛਿਓ ਘਰ ਸਾਬਤ ਕਦੋਂ ਹੁੰਦਾ ਉਨੀ ਦੇਰ ਘਰ ਸਾਬਤ ਨਹੀਂ ਅਤੇ ਜਿੰਨੀ ਦੇਰ ਘਰ ਸਾਬਤ ਨਹੀਂ ਕੋਈ ਵੱਸੇਗਾ ਕਿਉਂ ਜੇ ਅਸੀਂ ਟੁੱਟੇ ਫੁੱਟੇ ਘਰ ਵਿੱਚ ਨਹੀਂ ਵੱਸਦੇ ਤਾਂ ਰੱਬ ਕਿਉਂ ਵੱਸੇਗਾ ਉਹ ਵੀ ਇਸੇ ਲਈ ਅੰਦਰੋਂ ਟੁੱਟਿਆ ਨਹੀਂ ਮਿਲ ਰਿਹਾ ਅਤੇ ਇਸੇ ਲਈ ਬਾਬਾ ਕਬੀਰ ਨੇ ਆਖ ਦਿੱਤੀ ਜਾਂ ਕਿ ਦਿਲ ਸਾਬਤ ਨਹੀਂ ਤਾਂ ਕੋ ਕਹਾਂ ਖੁਦਾ ਹੈ ਜਿਹਦਾ ਦਿਲ ਦਾ ਘਰ ਹੀ ਸਾਬਤ ਨਹੀਂ ਹੈ ਰੱਬ ਦਾ ਘਰ ਹੈ ਉਹ ਖੁਦਾ ਕਿੱਥੇ ਲੱਭੇਗਾ ਤਾਂ ਉਹ ਤਾਂ ਵੱਸਦੇ ਨਹੀਂ ਉੱਥੇ ਬਾਬਾ ਕਬੀਰ ਜੀ ਦੇ ਇਹ ਲਫ਼ਜ਼ ਇਸੇ ਗੱਲ ਲਈ ਨੇ ਕਹਿੰਦੇ ਕਬੀਰ ਕਬੀਰ ਜਾਂ ਕਿ ਦਿਲ ਸਾਬਤ ਨਹੀਂ ਕਬੀਰ ਜਾਂ ਕਿ ਦਿਲ ਸਾਬਤ ਸਬਰ ਸੰਤੋਖ ਨਾਲ
दिल नू मजबूत करके साबित दिली नाल घर बंधो सच धर्म का गढ़ थम अहले मजबूत थमियां नाल इस दिल दे घर नू साबित करिए ते इंदी चाबी गुरु नू रब नू सौंपिए जी तू वसना है ते चाबी तेरे कोल है तेरी मर्जी बिना इत्थे कुछ नहीं आ सकदा जिन्नी देर असी ये कुछ नहीं करांगे उन्नी देर जंगलों में ढूंढन वाले मंदिरों ते तीर्थां ते ढूंढन वाले लोग सारी जिंदगी सदियों तो भटक रहे ने पर उन्हां विचों कुछ नास्तिक हो गए ने कुछ गुमराह हो गए ने सो गुरु बख्शिश करे सानू गुरु ने गुरद्वारा धर्मशाल निजम दिता है ते अगना नहीं पर एक गल समझ नहीं है कि ये स्थान पूजा दा स्थान ने विचार दा स्थान ते इसलिए उत्थे श्री गुरु ग्रंथ साहिब जिहड़ा विचार दा केंद्र है वह प्रकाश है जे श्री गुरु ग्रंथ साहिब दा प्रकाश ना होवे कोई उन्हूं गुरद्वारा आखेगा श्री गुरु ग्रंथ साहिब दा प्रकाश इस गल दा प्रतीक है कि ये श्री गुरु ग्रंथ साहिब दी अगवाई शब्द बाणी दी विचार दा केंद्र है पूजा दा स्थान नहीं इन्हां शब्दां नाल खिमां दा जाचे तां फतेह बुलाओ वाहेगुरु जी का खालसा वाहेगुरु जी की फतेह।